लोग जाने ही गीत है, लोग जाने ही गीत है। ये तो ब्रह्म विचार, ये तो ब्रह्म विचार, लोग जाने ही गीत है, लोग जाने ही गीत है, लोग जाने ही गीत है। का खालसा वाहिगुरु जी की फतेह। अंग है 479। हुण तक कबीर साहब दे 15 शब्द संपूर्ण होए ने आसा राग विच। आसा काहू दीने पाठ पटंबर, काहू पलंग नवारा, काहू गरी गोदरी नाही, काहू खान परारा। आसा काहू दीने पाठ पटंबर, काहू पलंग निवारा, काहू गरी गोदरी नाही, काहू खान परारा। हुण कबीर साहब ने गल शुरू की कि संसार विच उस वाहिगुरु अकाल पुरख वालों बख्शिशा ने वह किनू की देंदा है, ये बारे हुण तक कोई भी नहीं जान सकिया, क्योंकि जिहड़ी मैं मेरी है कि मेरे कोले आ है, मेरे कोले मकान वधिया है, मेरे कोले आ चीज़ वधिया है, जिस चीज़ विच मैं प्रगट हुंदी वह सानू परमात्मा नालों विछोड़ती है, क्योंकि होम है नाम है नाल विरोध है, दोए ना वसै इक ठाए। इत्थे कबीर साहब ने गल शुरू की काहू दीने पाठ पटंबर, काहू पलंग निवारा। कबीर साहब कहिंदे उस मालिक ने कईआं नूं रेशमी कपड़े बड़े वधिया कपड़े, सौण वास्ते पलंग वधिया नवारी पलंग जिहनूं कहिंदे आपां मन्ने गए उदों ते, भाव रहिण सहिण उहनां दा बहुत वधिया है। काहू गरी गोदरी नाही, काहू खान परारा। कबीर साहब कहिंदे कईआं नूं गरी गोदरी भाव पहन वास्ते पाटे कपड़े भी नहीं, ते जिहड़ा घर है वह भी पराली का बनया होया है, भाव कच्चे मकान ने, इस तरह के मकानों में रेंदे ने, कई कई महलों में रेंदे ने, कई रेशम के कपड़े पाते ने, ते कई पाटे हुए पाई फिरते ने। हाँ जी, अहिरख वाद ना की जय रे मन, अहिरख वाद ना की जय रे मन, सुकृत कर कर ली जय रे मन, रहाओ रहाओ। दी इस पंक्ति विच कबीर साहब ने सानू समझाया कि दूजियां ने लई ईरखा ना कर कि उहदे कोले इंज क्यों है, जे उहदे कोले है तू भी मेहनत कर। सानू मेहनत करन नू कहा कबीर साहब ने, वह भी सच्ची सुची मेहनत, भी सुकिरत कर, चंगी सच्ची सुची किरत कर, तू भी उंज कर लै, ईरखा ना कर, क्योंकि संसार विच असीं वेखदे हां कि दूजियां दे सुखां नू वेख के लोग बहुत दुखी ने, अपने दुख तो इन्ने दुखी नहीं हैगे। ईरख है ये, ईरखा साडा बहुत कुछ साड़दी अंदरों। कबीर साहब कहिंदे अहिरख वाद ना की जय रे माना, ऐ मना ईरखा ना कर, तो वाद विवाद ना कर, झगड़े ना खड़े कर तू इस चीज़ के कि उहदे कोले इंज क्यों है तो मेरे कोले क्यों नहीं है। सुकृत कर कर ली जय रे माना, जिहड़ी चीज़ तू चाहुंदा है ना वो सुकृत कर, सच्ची सुची किरत करके तू भी बना सकदा है, ऐसी कोई गल नहीं। अपने जीवन में एक मर्यादा विच डिसिप्लिन विच रख, तू भी वो चीज़ा कर सकदा जिन्ना समा तू ईरखा विच
ਤੇ ਹੋਰ ਕੰਮ 'ਚ ਲਾਉਂਦਾ ਹੈ ਉਹ ਸਮਾਂ ਆਪਣਾ ਮਿਹਨਤ 'ਤੇ ਲਾ, ਤੂੰ ਵੀ ਇਹ ਚੀਜ਼ ਕਰ ਸਕਦਾ ਹੈ। ਹਾਂਜੀ ਕੁਮਾਰਾ ਇੱਕ ਜੋ ਮਾਟੀ ਗੁੰਦੀ ਕੁਮਾਰਾ ਇੱਕ ਜੋ ਮਾਟੀ ਗੁੰਦੀ ਬਹੁ ਵਿਦਵਾਨੀ ਲਾਈ ਮੈਂ ਮੋਤੀ ਮੁਕਤਾ ਹਲ ਕਾਹੂ ਮੈਂ ਮੋਤੀ ਮੁਕਤਾ ਹਲ ਕਾਹੂ ਵਿਆਦ ਲਗਾਈ ਰਹਾਓ ਕੁਮਾਰਾ ਇੱਕ ਜੋ ਮਾਟੀ ਗੁੰਦੀ ਬਹੁ ਵਿਦਵਾਨੀ ਲਾਈ ਕਿਉਂਕਿ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨਹਾਰ ਹੈ। ਜਿੰਨੇ ਸਾਰੇ ਸਰੀਰ ਨੇ ਸਾਰੇ ਹੀ ਪੰਜ ਤੱਤਾਂ ਦੇ ਨੇ, ਪਰ ਵੇਖੋ ਉਸ ਮਾਲਕ ਨੇ ਜਿਸ ਤਰ੍ਹਾਂ ਇੱਕ ਘੁਮਿਆਰ ਉਸੇ ਮਿੱਟੀ 'ਚੋਂ ਦੀਵੇ ਬਣਾਉਂਦਾ ਹੈ, ਉਸੇ 'ਚੋਂ ਕੜਨੀਆਂ ਬਣਾਉਂਦਾ ਹੈ, ਉਸੇ ਤੋਂ ਉਹ ਭਾਂਡੇ ਵੀ ਬਣਾ ਦਿੰਦਾ ਜਿਨ੍ਹਾਂ ਵਿੱਚ ਮੋਤੀ ਪਏ ਹੁੰਦੇ ਨੇ। ਆਪੇ ਭਾਂਡੇ ਸਾਜੀਆਂ ਆਪੇ ਪੂਰਨ ਦੇ, ਇੱਕ ਨੇ ਦੁੱਧ ਸਮਾਈ ਹੈ ਇੱਕ ਚੁੱਲ੍ਹੇ ਰਹਿਣ ਚੜੇ, ਇੱਕ ਨਿਹਾਲੀ ਪੈ ਸਭਨ ਇੱਕ ਉੱਪਰ ਰਹਿਣ ਖੜੇ। ਗੁਰੂ ਨਾਨਕ ਪਾਤਸ਼ਾਹ ਨੇ ਸਪੱਸ਼ਟ ਕੀਤਾ ਇਹ ਗੱਲ ਨੂੰ ਪਹਿਲਾਂ ਵੀ, ਘੁਮਾਰ ਹੈ ਇੱਕ ਜੋ ਮਾਟੀ ਗੁੰਦੀ, ਇੱਕੋ ਘੁਮਿਆਰ ਹੈ। ਮਹਾਰਾਜ ਪਰਮਾਤਮਾ ਨੂੰ ਘੁਮਿਆਰ ਕਹਿੰਦੇ ਨੇ, ਕਹਿੰਦੇ ਇਹ ਮਿੱਟੀ ਨੂੰ ਗੁੰਨਿਆ ਉਹਨੇ ਬਹੁ ਵਿਦਵਾਨੀ ਲਾਈ, ਕਹਿੰਦੇ ਵੱਖਰੇ ਵੱਖਰੇ ਰੰਗਾਂ ਨਾਲ ਵੇਖੋ ਸਰੀਰਾਂ ਨੂੰ ਬਣਾਇਆ, ਕੋਈ ਗੋਰੇ ਨੇ, ਕੋਈ ਕਾਲੇ, ਕੋਈ ਭੂਰੇ ਰੰਗ ਦੇ ਨੇ, ਕੋਈ ਵਾਲ ਕਿਹੋ ਜਿਹੇ ਨੇ, ਕਈ ਅੱਖਾਂ ਕਿਹੋ ਜਿਹੀਆਂ ਨੇ, ਉਸਨੇ ਵੱਖਰੇ ਵੱਖਰੇ ਤਰੀਕਿਆਂ ਨਾਲ। ਕਾਹੂ ਮੈਂ ਮੋਤੀ ਮੁਕਤਾ ਹਲ ਕਾਹੂ ਵਿਆਦ ਲਗਾਈ, ਅਤੇ ਕਈਆਂ ਦੇ ਮੋਤੀਆਂ ਵਰਗੇ ਨੇ, ਆਪਾਂ ਕਹਿੰਦੇ ਹਾਂ ਉਹਦੇ ਦੰਦ ਨੇ ਜਿਹੜੇ ਇਸ ਤਰ੍ਹਾਂ ਦੇ ਨੇ, ਉਹਦੀਆਂ ਅੱਖਾਂ ਇਸ ਤਰ੍ਹਾਂ ਦੀਆਂ ਨੇ, ਪਰ ਕਈ ਵਿਆਦ ਲਗਾਈ, ਕਈਆਂ ਵਿੱਚ ਨੁਕਸ ਪਾ ਦਿੱਤੇ, ਕਈਆਂ ਵਿੱਚ ਕੋਈ ਨਾ ਕੋਈ ਨੁਕਸ ਪਿਆ ਹੋਇਆ ਵੇਖੋ, ਪਰ ਬਣਾਏ ਉਸੇ ਨਹੀਂ ਨਸਾਰੇ, ਅਸੀਂ ਕਿਸੇ ਨੂੰ ਮਾੜਾ ਜਾਂ ਚੰਗਾ ਨਹੀਂ ਕਹਿ ਸਕਦੇ। ਹਾਂਜੀ ਸੁਮੈ ਧਨ ਰੱਖਣ ਕੋ ਦੀਆ ਮੁਗਦ ਕਹੈ ਤਨ ਮੇਰਾ ਜਮ ਕਾ ਡੰਡ ਮੂੰਡ ਮਹਿ ਲਾਗੈ ਖਿਨ ਮਹਿ ਕਰਨ ਬੇਰਾ ਸੁਮੈ ਧਨ ਰੱਖਣ ਕੋ ਦੀਆ ਮੁਗਧ ਕਹਿ ਧਨ ਮੇਰਾ। ਉਦਾਹਰਣ ਦਿੰਦੇ ਨੇ ਕਬੀਰ ਸਾਹਿਬ, ਕਹਿੰਦੇ ਜਿਸ ਤਰ੍ਹਾਂ ਇੱਕ ਸੂਮ ਜਿਹੇ ਕੰਜੂਸ ਜਿਹੇ ਬੰਦੇ ਨੂੰ ਕੋਈ ਧਨ ਦਿੰਦਾ ਵੀ ਇੰਨਾ ਚਿਰ ਰੱਖ ਲੈ ਤੂੰ, ਮੈਂ ਸਮਾਂ ਪਾ ਕੇ ਤੇਰੇ ਕੋਲੋਂ ਲੈ ਲਵਾਂਗਾ, ਪਰ ਉਹ ਕਹਿੰਦਾ ਇਹ ਤਾਂ ਮੇਰਾ, ਇਹ ਸਰੀਰ ਸਾਨੂੰ ਐਂ ਮਿਲਿਆ ਸਮੇਂ ਵਾਸਤੇ, ਸਵਾਸ ਮਿਲੇ ਨੇ ਸਮੇਂ, ਪਰ ਅਸੀਂ ਸਮਝੀਏ ਕਿ ਮੇਰਾ ਮੇਰੀ ਮੇਰੀ ਕਰਤੇ ਜਨਮ ਗਏ। ਕਹਿੰਦੇ ਵੇਖੋ ਸਾਡੀ ਹਾਲਤ ਉਸ ਸੂਮ ਵਰਗੀ ਹੈ, ਉਸ ਕੰਜੂਸ ਵਰਗੀ ਕਿ ਜਿਹਨੂੰ ਥੋੜ੍ਹੇ ਸਮੇਂ ਲਈ ਕੋਈ ਇਸ ਚੀਜ਼ ਮਿਲੀ ਸੀ ਪਰ ਉਹਨੂੰ ਮੇਰੀ ਕਰਕੇ ਬੈਠਾ। ਜਮ ਕਾ ਡੰਡ ਮੂੰਡ ਮੈਂ ਲਾਗੈ ਖਿਨ ਮੈਂ ਕਰੈ ਨਵੇਰਾ। ਕਹਿੰਦੇ ਜਦੋਂ ਜਮਾਂ ਦਾ ਡੰਡ ਸਿਰ 'ਤੇ ਪੈਂਦਾ ਤਾਂ ਇੱਕ ਸਕਿੰਟ 'ਚ ਨਿਵੇੜਾ ਹੋ ਜਾਂਦਾ, ਭਾਵ ਮੌਤ ਉਸੇ ਵੇਲੇ ਹੋ ਜਾਂਦੀ, ਉਸੇ ਵੇਲੇ ਇਹਨੂੰ ਸਾਰਾ ਕੁਝ ਛੱਡਣਾ ਪੈ ਜਾਂਦਾ ਜਿਹਨੂੰ ਕਿ ਮੇਰਾ ਮੇਰਾ ਕਰਦਾ ਸੀ। ਹਾਂਜੀ ਹਰ ਜਨ ਉਤਮ ਭਗਤ ਸਦਾਵੈ ਹਰ ਜਨ ਉਤਮ ਭਗਤ ਸਦਾਵੈ ਆਗਿਆ ਮਨ ਸੁਖ ਪਾਈ ਆਗਿਆ ਮਨ ਸੁਖ ਪਾਈ ਜੋ ਤਿਸ ਪਾਵੈ ਸਤ ਕਰ ਮਾਨੈ ਜੋ ਤਿਸ ਪਾਵੈ ਸਤ ਕਰ ਮਾਨੈ ਪਾਣਾ ਮਨ ਵਸਾਈ ਹਰ ਜਨ ਉਤਮ ਭਗਤ ਸਦਾਵੈ ਆਗਿਆ ਮਨ ਸੁਖ ਪਾਈ। ਜਿਹੜੇ ਹਰੀ ਦੇ ਪਿਆਰੇ ਨੇ ਉਹ ਤੇਰੇ ਭਗਤ ਸਦਾਉਂਦੇ ਨੇ, ਲੋਕ ਉਹਨਾਂ ਨੂੰ ਤੇਰਾ ਭਗਤ ਆਖਦੇ ਨੇ। ਕਿਉਂ ਆਖਦੇ ਨੇ ਭਗਤ ਤੇਰਾ ਆਗਿਆ ਮਨ ਸੁਖ ਪਾਈ? ਕਿਉਂਕਿ ਉਹ ਤੇਰੀ ਆਗਿਆ ਵਿੱਚ ਰਹਿੰਦੇ ਨੇ, ਉਹ ਤੇਰਾ ਹੁਕਮ ਮੰਨ ਲੈਂਦੇ ਨੇ, ਇਸ ਕਰਕੇ ਉਹਨਾਂ ਨੇ ਸੁੱਖ ਪ੍ਰਾਪਤ ਕੀਤਾ। ਇਹ ਸਭ ਤੋਂ ਵੱਡਾ ਸੁੱਖ ਉਹਨਾਂ ਨੇ ਇਸੇ ਕਰਕੇ ਪ੍ਰਾਪਤ ਕੀਤਾ ਕਿ ਉਹ ਹਮੇਸ਼ਾ ਹੀ ਤੇਰੀ ਆਗਿਆ ਵਿੱਚ, ਤੇਰੇ ਡਿਸਿਪਲਿਨ ਵਿੱਚ ਰਹਿੰਦੇ ਨੇ, ਅਤੇ ਲੋਕ ਉਹਨਾਂ ਨੂੰ ਭਗਤ ਆਖਦੇ ਨੇ। ਜੋ ਤਿਸ ਭਾਵ ਹੈ ਸਤ ਕਰ ਮਾਨੈ, ਜਿਹੜੇ ਤੇਰੇ ਭਗਤ ਨੇ ਜੋ ਤੈਨੂੰ ਭਾਉਂਦਾ ਨਾ ਉਹਨਾਂ ਨੇ ਸਤ ਸਤ ਕਰਕੇ ਮੰਨ ਲਿਆ। ਭਾਣਾ ਮਨ ਵਸਾਈ,
उन्होंने भाणे नूं अपने मन च वसा लिया, भाव वो तेरी हुक्म ते रजा विच रहिंदे ने, इस करके लोग उन्हां नूं भगत आखदे ने। हांजी, कहै कबीर सुन होरे संत हो, संतो मेरी मेरी झूठी, मेरी मेरी झूठी, जिर गट फार चटारा ले गयो, तरी तागरी छूटी, कह कबीर सुनो रे संतो मेरी मेरी झूठी। कबीर साहब ने अखीर फिर फैसला दिता कि आ गुरमुख प्यारियो, ऐ संत जनो, ये संसार दी मेरी मेरी सारे झूठ है। चिरगट फाड़ चटारा लै गयो तरी तागरी छूटी। वेखो इस जिंद नूं कबीर साहब चिड़ा कहिंदे ने, कहिंदे जिवें चिड़िया बंद कीता सी इक पिंजरे विच, ਇਹ ਮੌਤ ਰੂਪੀ ਬਿੱਲੇ ਨੇ ਇਹਨੂੰ ਤੋੜ ਕੇ ਵਿੱਚੋਂ ਕੱਢ ਕੇ ਲੈ ਗਿਆ ਚਿੜੇ ਨੂੰ, ਕਹਿੰਦੇ ਮੁਰਗ ਤੜੀ ਤਾਕੜੀ ਰਹਿ ਗਈ ਪਿੱਛੇ ਹੀ, ਭਾਵ ਇਹ ਸਰੀਰ ਦਾ ਪਿੰਜਰਾ, ਸਰੀਰ ਰੂਪੀ ਪਿੰਜਰਾ ਹੀ ਪਿੱਛੇ ਰਹਿ ਗਿਆ, ਹੋਰ ਕੁਝ ਵੀ ਨਾ ਰਿਹਾ, ਉਹ ਅਸਲੀ ਚੀਜ਼ ਮੌਤ ਕੱਢ ਕੇ ਲੈ ਗਈ। ਇਸ ਕਰਕੇ ਮੌਤ ਦਾ ਸਾਨੂੰ ਚੇਤਾ ਕਰਾਉਂਦੇ ਨੇ ਮਹਾਰਾਜ ਬਾਣੀ 'ਚ, ਫਰਮਾਉਂਦੇ ਨੇ ਗੱਲ ਨੂੰ ਕਿ ਜਿੰਨੀ ਚੱਲਣ ਜਾਣੇ ਆ ਸੋ ਕਿਉਂ ਕਰੈਂ ਵਿਥਾਰ। ਜਿਨ੍ਹਾਂ ਨੇ ਜਾਣਾ ਮੰਨ ਲਿਆ ਨਾ, ਉਹ ਫਿਰ ਬਹੁਤਾ ਖਲਾਰਾ ਨਹੀਂ ਪਾਉਂਦੇ। ਅਤੇ ਗੁਰੂ ਨਾਨਕ ਪਾਤਸ਼ਾਹ ਇਹ ਗੱਲ ਸਪੱਸ਼ਟ ਕਰਦੇ ਨੇ ਕਿ ਪਹਿਲਾਂ ਜੇ ਮੇਰੇ ਕੋਲ ਆਇਆ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਉਹ ਸਭਨ ਕੀ ਰੇਨ ਕਾਤਾ ਆਓ ਹਮਾਰੇ ਪਾਸ। ਹਾਂਜੀ, ਆਸਾ ਹਮ ਮਸਕੀਨ ਖੁਦਾਈ ਬੰਦੇ, ਤੁਮ ਰਾਜਸ ਮਨ ਪਾਵੈ, ਅਲਹਿ ਅਵਲ ਦੀਨ ਕੋ ਸਾਹਿਬ, ਜੋਰ ਨਹੀਂ ਫੁਰਮਾਵੈ, ਕਾਜੀ ਬੋਲਿਆ ਬਨ ਨਹੀਂ ਆਵੈ, ਆਸਾ ਹਮ ਮਸਕੀਨ ਖੁਦਾਈ ਬੰਦੇ, ਤੁਮ ਰਾਜਸ ਮਨ ਭਾਵੈ, ਅੱਲਾ ਅਬਲ ਦੀਨ ਕਹੋ ਸਾਹਿਬ, ਜ਼ੋਰ ਨਹੀਂ ਫੁਰਮਾਵੈ, ਕਾਜੀ ਬੋਲਿਆ ਬਨ ਨਹੀਂ ਆਵੈ ਰਹਾਉ। ਕਿਉਂਕਿ ਜਦੋਂ ਇਹ ਬਾਣੀ ਰਚੀ ਗਈ ਕਬੀਰ ਸਾਹਿਬ ਨੇ, ਉਦੋਂ ਸਾਡਾ ਦੇਸ਼ ਮੁਗਲਾਂ ਦਾ ਗੁਲਾਮ ਸੀ, ਜਿਹੜੇ ਜ਼ਬਰ ਜ਼ੋਰ ਕਰਦੇ, ਕਾਜ਼ੀ ਕਿਉਂਕਿ ਹੁਕਮਰਾਨਾਂ ਦੇ ਵਕੀਲ ਸਨ, ਉਹਨਾਂ ਦਾ ਦਿੱਤਾ ਹੋਇਆ ਫਰਮਾਨ ਹੀ ਚੱਲਦਾ ਸੀ। ਇਸ ਕਰਕੇ ਕਾਜ਼ੀ ਨੂੰ ਸੰਬੋਧਨ ਹੋ ਗਏ ਕਬੀਰ ਸਾਹਿਬ, ਕਾਜ਼ੀ ਬੋਲਿਆ ਬਨ ਨਹੀਂ ਆਵੈ, ਇਹ ਕਾਜ਼ੀ ਉਸ ਪਰਮਾਤਮਾ ਦੇ ਅੱਗੇ ਬੋਲਣਾ ਯੋਗ ਨਹੀਂ ਹੈ। ਜਿਵੇਂ ਆਪਾਂ ਕਿਸੇ ਵੱਡੇ ਦੇ ਅੱਗੇ ਨਹੀਂ ਬੋਲਦੇ, ਕਹਿੰਦੇ ਉਹਦੀ ਅੱਗੇ ਬੋਲਣਾ ਭਾਵ ਫਜ਼ੂਲ ਬੋਲਣਾ ਯੋਗ ਨਹੀਂ। ਹਮ ਮਸਕੀਨ ਖੁਦਾਈ ਬੰਦੇ ਤੁਮ ਰਾਜਸ ਮਨ ਭਾਵੈ, ਮਗਰ ਅਸੀਂ ਤਾਂ ਉਸ ਪਰਮਾਤਮਾ ਦੇ ਸੇਵਕ ਹਾਂ, ਉਸ ਖੁਦਾ ਦੇ ਬੰਦੇ ਹਾਂ, ਸੇਵਕ ਹਾਂ ਅਸੀਂ ਤਾਂ। ਰਾਜ ਤੁਮ ਰਾਜਸ ਮਨ ਭਾਵੈ, ਪਰ ਤੈਨੂੰ ਰਾਜ ਹੈ ਤੇਰੇ ਕੋਲੇ, ਤੂੰ ਆਪਣੇ ਆਪ ਦੀ ਮਨ ਭਾਉਂਦੀਆਂ ਕਰਦਾ। ਅੱਲਾ ਅਵਲ ਦੀਨ ਕੋ ਸਾਹਿਬ, ਉਹ ਵਾਹਿਗੁਰੂ ਅਕਾਲ ਪੁਰਖ ਜਿਹੜਾ ਕਿ ਪਹਿਲਾਂ ਤਾਂ ਹਸਤੀ ਜਦੋਂ ਇੱਥੇ ਕੁਝ ਵੀ ਨਹੀਂ ਸੀ ਉਹ ਤਾਂ ਉਦੋਂ ਵੀ ਸੀ। ਅੱਲਾ ਅਵਲ ਦੀਨ ਕੋ ਸਾਹਿਬ, ਜ਼ੋਰ ਨਹੀਂ ਫਰਮਾਵੈ, ਉਹ ਵਾਹਿਗੁਰੂ ਅਕਾਲ ਪੁਰਖ, ਉਹ ਅੱਲਾ ਕਿਸੇ ਉੱਤੇ ਧੱਕਾ ਕਰਨਾ ਨਹੀਂ ਦੱਸਦਾ, ਉਹ ਨਹੀਂ ਕਹਿੰਦਾ ਕਿ ਕਿਸੇ 'ਤੇ ਜ਼ੋਰ ਕਰ, ਤੂੰ ਜ਼ੋਰ ਕੀ ਆ ਸੋ ਜ਼ੁਲਮ ਹੈ। ਕਹਿੰਦੇ ਤੁਹਾਡੀ ਜਿਹੜੀ ਕਿਤਾਬਾਂ ਨੇ ਉਹ ਦੱਸਦੀਆਂ ਨੇ ਕਿਸੇ 'ਤੇ ਜ਼ੋਰ ਕਰਨਾ, ਕਿਸੇ 'ਤੇ ਜ਼ੁਲਮ ਕਰਨਾ, ਧੱਕਾ ਕਰਨਾ, ਇਹ ਸਭ ਤੋਂ ਵੱਡਾ ਜ਼ੁਲਮ ਹੈ, ਪਰਮਾਤਮਾ ਨੂੰ ਭਾਉਂਦਾ ਨਹੀਂ ਇਹ। ਕਾਜ਼ੀ ਬੋਲਿਆ ਬਨ ਨਹੀਂ ਆਵੈ, ਹੇ ਕਾਜ਼ੀ ਉਸ ਪਰਮਾਤਮਾ ਦੇ ਅੱਗੇ ਖੜ ਕੇ ਬੋਲਣਾ, ਭਾਵ ਜਵਾਬ ਸਵਾਲ ਕਰਨਾ, ਉਹਦਾ ਉਲਟ ਕਰਨਾ, ਇਹ ਉਹਨੂੰ ਚੰਗਾ ਨਹੀਂ ਲੱਗਦਾ। ਹਾਂਜੀ,
रोजा तरह निवाज गुजारे, रोजा तरह निवाज गुजारे, कलमा पिस्त न होई, कलमा पिस्त न होई, सतर काबा काट ही पीतर, जे कर जान कोई, रोजा तरह निवाज गुजारे, कलमा पिस्त न होई। कबीर साहब कहते ए काजी तू रोजे रख दें, निवाज पंजे पढ़ दें, कलमा पढ़ दें, इन्हां चीज़ां नाल स्वर्ग नहीं मिलेगा। सतर काबा घट ही पीतर जेकर जाने कोई, क्योंकि काबा जिहड़ा है मुसलमाना दा सब तो पवित्र अस्थान है। कहिंदे इहड़ा लुकिया होया सतर तो भाव है अंदर तेरे भीतर, वह काबा तेरे हिरदे विच वसदा, वह वाहिगुरू अकाल पुरख। जेकर जाना कोई, जेकर इहनू कोई जान लए समझ लए, ये बाहरले विखावे करन नाल उस परमात्मा नू उस अल्लाह नू कोई फर्क नहीं पैना, वह तो तेरे हिरदे च वसदा, क्योंकि तू तो जिहड़े करदा पिया काम वह तो सिर्फ स्वर्गां लई पिया करदा। कहिंदे स्वर्ग नाल इन्हां चीज़ां नाल नहीं मिलेगा, वो काबा तेरे हिरदे विच वसदा। हाँ जी, निवाज सोई जो न्यो विचार, निवाज सोई जो न्यो विचार, कलमा अकल जाने, कलमा अकल जाने, पांचो मुस मुसला विशावे, पांचो मुस मुसला विशावे, तब तो दीन पशाने, काजी नूं उपदेश देना करदे ने कबीर साहब। निवाज सोई जो न्यो विचार, क्योंकि न्यो दा काम काजी करदे सन, ते कबीर साहब कहिंदे तेरी इही ही नवाज है जे तू न्या चंगा करें, जे तू न्या करें विचार के चंगी तरह। कलमा अकला जाना है, तेरिया कलमा यही ने जे को कला तो रहित वो वाहिगुरु अकाल पुरख नूं तू जान लवें समझ लें उन्हों। पांचो मुस मसला बिछावै, ये पंजे काम क्रोध लोह मोह ते हंकार, क्योंकि जदों मुसलमान नमाज पढ़ता है वह थले कपड़ा बिछाउंदा है, उहदे उत्ते बैठ के वह नमाज पढ़ते हैं, उस कपड़े नूं मसला कहिंदे ने। ते कबीर साहब कहिंदे ये पंजे काम क्रोध लोभ ते मोह हंकार नूं तू थले बिछा दे अपने, उहदे उत्ते उहनां दे उत्ते हो के नमाज पढ़। ये काम क्रोध लोभ मोह तो हंकार तो उपर उठ के जो तू नमाज पढ़दा तब तो दीन पछाणै, उदों तू धर्म नूं पछाण लएगा अपने, उदों तैनूं अपने धर्म की पछाण हो जाएगी, समझ आ जाएगी कि मेरा काजी का रुतबा की है। हाँ जी, खासम पछाण तरस कर जी मैं, मार मणि कर फीकी, आप जनाए अवर को जाने, आप जनाए अवर को जाने, तब होए पिस्त शरीकी, तब होए पिस्त शरीकी, खसम पछाण तरस।